ਸਾਡੇ ਚੈਨਲ ਵੱਲੋਂ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਆਪਣੇ ਘਰਾਂ ਦੇ ਵਿੱਚ ਬੈਠੋ, ਫੈਵੀਕੋਲ ਦੇ ਜੋੜ ਵਾਂਗੂ ਜੁੜ ਜਾਓ, ਕਿਉਂਕਿ ਤੁਹਾਨੂੰ ਆਪਣੀਆਂ ਸਰਕਾਰਾਂ ਦਾ ਪਤਾ ਹੀ ਆ, ਬੜਾ ਦੱਸਣ ਦੀ ਲੋੜ ਨਹੀਂ। ਰੱਬ ਨਾ ਕਰੇ ਜੇ ਕਿਸੇ ਨੂੰ ਕਰੋਨਾ ਹੋ ਗਿਆ ਤਾਂ ਬਸ ਇਹ ਸਮਝ ਲਿਓ ਵੀ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ। ਸਿਆਣਿਆਂ ਨੇ ਕਿਹਾ ਵੀ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ। ਇੱਕ ਤਾਂ ਇਟਲੀ ਦੀ ਸਰਕਾਰ ਆ ਜਿਨ੍ਹਾਂ ਨੇ 12 ਦਿਨਾਂ 'ਚ ਨਵਾਂ ਹਸਪਤਾਲ ਤਿਆਰ ਕਰਤਾ, ਤੇ ਇੱਕ ਸਾਡੀ ਸਰਕਾਰ ਆ। ਸਾਡੀ ਸਰਕਾਰ ਨੇ ਬੋਰੀਆਂ ਤੇ ਕੈਪਟਨ ਦੀਆਂ ਫੋਟੋਆਂ ਲਾਉਂਦਿਆਂ ਨਹੀਂ ਪਤੰਦਰਾਂ ਨੇ 2 ਹਫ਼ਤੇ ਕੱਢਤੇ। ਕਰਫਿਊ ਦੇ ਵਿੱਚ ਪਾਰਲੇ ਜੀ ਵਾਲਿਆਂ ਨੇ ਫ੍ਰੀ ਬਿਸਕੁਟ ਵੰਡੇ ਨੇ। ਉਹ ਕੋਈ ਆਹ ਕਿੰਗਫਿਸ਼ਰ ਤੇ ਆਲ ਸੀਜ਼ਨ ਵਾਲਿਆਂ ਨੂੰ ਵੀ ਸੰਗ ਸ਼ਰਮ ਦਬਾ ਦਿਓ ਵੀ ਤੁਸੀਂ ਵੀ ਕੁਝ ਵੰਡ ਦਿਓ। ਆ ਕਰਫਿਊ ਲੱਗਣ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਵੀ ਸਾਡੇ ਕੋਲ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ, ਉਹਨਾਂ ਨੂੰ ਬੇਨਤੀ ਆ ਵੀ ਹੁਣ ਖੁਰਕ ਲਓ ਚੰਗੀ ਤਰ੍ਹਾਂ। ਇੱਕ ਕਰੋਨਾ, ਦੂਜਾ ਕਰਫਿਊ, ਤੀਜਾ ਮੀਂਹ, ਚੌਥਾ ਠੇਕੇ ਬੰਦ, ਪੰਜਵਾਂ ਨਰਾਤੇ, ਛੇਵਾਂ ਹਰ ਵੇਲੇ ਜਨਾਨੀ ਦੀ ਨਿਗਾਹ 'ਚ। ਉਹ ਜਮਾ ਮਰਵਾਤੇ ਉਹ ਰੱਬ ਨੇ ਤੇ ਸਰਕਾਰਾਂ ਨੇ। ਦਿਨੇ ਸੌਣਾ, ਰਾਤ ਨੂੰ ਸੌਣਾ, ਦਿਨ ਰਾਤ ਸੁੱਤੇ ਰਹਿਣਾ। ਹੁਣ ਤਾਂ ਸਾਲੀ ਇਹ ਹਾਲਤ ਹੋ ਗਈ ਵੀ ਸੁਪਨਿਆਂ ਨੇ ਵੀ ਆਉਣ ਤੋਂ ਜਵਾਬ ਦਿੱਤਾ ਵੀ ਪਰੇ ਚੱਲ ਓਏ, ਅਸੀਂ ਤੇਰੇ ਵਰਗੇ ਵਿਹਲੇ ਆ। ਲਓ ਬਈ, ਆਪਾਂ ਵੀ ਇੱਕ ਖੋਜ ਕੀਤੀ ਆ ਜਦੋਂ ਦਾ ਕਰਫਿਊ ਲੱਗਿਆ। ਕਰਫਿਊ ਲੱਗਣ ਕਰਕੇ ਜਨਾਨੀਆਂ ਦੇ ਜਲੇਬੀਆਂ, ਬਰਗਰ, ਪੀਜ਼ੇ ਖਾਣੇ ਬੰਦ ਹੋ ਗਏ। ਹੁਣ ਫਿਰ ਨਾ ਕਿਸੇ ਦਾ BP ਵੱਧਦਾ ਤੇ ਨਾ ਹੀ ਕਿਸੇ ਦਾ ਘਟਦਾ। ਜਿਹੜੇ ਦੋਸਤਾਂ ਨੇ ਅਜੇ ਤਾਈਂ ਵੀਡੀਓ ਨੂੰ ਲਾਈਕ ਨਹੀਂ ਕੀਤਾ ਬਾਈ, ਉਹ ਲਾਈਕ ਕਰ ਦਿਓ। ਘਰੇ ਰਹਿੰਦੇ ਰਹਿੰਦੇ ਆਪਾਂ ਨੂੰ ਵੀ ਇੱਕ ਗਿਆਨ ਦੀ ਪ੍ਰਾਪਤੀ ਹੋ ਗਈ, ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹਣਾ। ਝਾੜੂ ਲਾਉਣ ਲੱਗੇ ਅੱਗੇ ਨੂੰ ਜਾਣਾ ਪੈਂਦਾ ਤੇ ਪੋਚਾ ਲਾਉਣ ਲੱਗੇ ਪਿੱਛੇ ਨੂੰ। ਸਰਕਾਰ ਬਾਰ-ਬਾਰ ਕਹੀ ਜਾਂਦੀ ਆ ਵੀ ਘਰੇ ਬਹਿ ਜਾਓ, ਘਰੇ ਟਿਕ ਜਾਓ, ਘਰੇ ਬਹਿ ਜਾਓ, ਪਰ ਆਪਣੇ ਵਾਲੇ ਪੰਜਾਬੀ ਪਤੰਦਰ ਇਹੋ ਜਿਹੇ ਆ, ਜੇ ਇਹਨਾਂ ਨੂੰ ਸਵਰਗ 'ਚ ਵੀ ਭੇਜ ਦਿਓ ਨਾ ਤਾਂ ਉੱਥੇ ਵੀ ਬਾਹਰ ਨਿਕਲ ਦੇਖਣਗੇ ਵੀ ਦੇਖੀਏ ਨਰਕ 'ਚ ਕੀ ਹੋਈ ਜਾਂਦਾ। ਹੋਰ ਗੱਲਾਂ ਦੀਆਂ ਗੱਲਾਂ, ਇੱਕ ਗੱਲ ਦਾ ਤਾਂ ਫਾਇਦਾ ਹੋਇਆ। ਹੁਣ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਰ ਉੱਚਾ ਕਰਕੇ ਕਹਿ ਸਕਦੇ ਹਾਂ ਵੀ 2020 'ਚ ਅਸੀਂ ਬੇਲੜਾਂ ਨੇ ਦਿਨ ਰਾਤ ਸੌਂ ਕੇ ਦੇਸ਼ ਨੂੰ ਬਚਾਇਆ ਸੀ। ਲਓ ਜੀ, ਇੱਕ ਬੇਨਤੀ ਆ ਨਾਲੇ ਸੁਝਾਅ ਗਾ ਮਾਸਟਰੀਆਂ ਨੂੰ ਵੀ ਹੋਰ ਜਿਹੜਾ ਮਰਜ਼ੀ ਬਾਹਰ ਨਿਕਲ ਜੇ, ਪਰ ਤੁਸੀਂ ਬਾਹਰ ਨਾ ਨਿਕਲਿਓ। ਕੀ ਪਤਾ ਤੁਹਾਡਾ ਕੁੱਟਿਆ ਹੋਇਆ ਸਟੂਡੈਂਟ ਪੁਲਿਸ 'ਚ ਭਰਤੀ ਹੋ ਗਿਆ ਹੋਵੇ। ਕਰੋਨਾ ਦੀ ਵਜ੍ਹਾ ਨਾਲ ਸਾਰੇ ਬਾਹਰਲੇ ਦੇਸ਼ ਡਰੇ ਹੋਏ ਆ, ਪਰ ਇੱਕ ਆਪਣੇ ਵਾਲਾ ਜਿਨ੍ਹਾਂ ਨੂੰ ਪੁਲਿਸ ਮਾਰ ਕੇ ਦੱਸ ਰਹੀ ਆ ਵੀ ਡਰੋ ਸਾਲਿਓ। ਯਾਰ ਮੈਂ ਤਾਂ ਨਾ ਆਰਾਮ ਕਰਦਾ ਥੱਕ ਗਿਆ। ਹੁਣ ਸੋਚਦਾ ਵੀ ਥੋੜ੍ਹੀ ਦੇਰ ਆਰਾਮ ਕਰਾਂ, ਫਿਰ ਉੱਠ ਕੇ ਨਾ ਆਰਾਮ ਨਾਲ ਆਰਾਮ ਕਰਾਂਗੇ। ਅਮਰੀਕਾ ਵਾਲੇ ਕਹਿ ਰਹੇ ਨੇ ਕਿ ਉਹਨਾਂ ਦੇ ਲੋਕ ਸਰਕਾਰ ਦੀ ਮੰਨ ਨਹੀਂ ਰਹੇ, ਘਰਾਂ 'ਚ ਨਹੀਂ ਬਹਿ ਰਹੇ। ਮੋਦੀ ਸਾਹਿਬ ਨੂੰ ਬੇਨਤੀ ਆ ਵੀ ਟਰੰਪ ਨੂੰ ਕਹੇ ਇੱਕ ਮੌਕਾ ਪੰਜਾਬ ਪੁਲਿਸ ਨੂੰ ਤਾਂ ਦੇ ਕੇ ਦੇਖੇ।